ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਭਾਜੀ ਹੁਣਾਂ ਕੋਲ ਮਾਨ ਤੋਂ ਆਏ ਸੀਗੇ। ਇਹਨਾਂ ਦੀ ਗੱਡੀ ਦੇ ਵਿੱਚ ਸਾਬੂ ਫਰੈਂਪ ਵਗੈਰਾ ਲਾਉਣਾ ਸੀ ਤੇ ਪੁੱਛਦੇ ਆ ਭਾਜੀ ਹੁਣਾਂ ਤੋਂ ਕਿੱਦਾਂ ਲੱਗਾ ਘਰੇ ਆਣ ਕੇ ਕੰਮ ਕੀਤਾ ਆ। ਭਾਈ ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਹੁਤ ਵਧੀਆ ਲੱਗਾ ਕੰਮ, ਬਹੁਤ ਵਧੀਆ ਤੁਸੀਂ ਤਰੀਕੇ ਨਾਲ ਕੰਮ ਕੀਤਾ। ਤੁਸੀਂ ਆਏ ਏਡੀ ਦੂਰੋਂ, ਯਾਨੀ ਕਿ ਜੋ ਤੋਂ ਉਮੀਦ ਸੀਗੀ ਉਸ ਤੋਂ ਵਧੀਆ ਹੋਇਆ। ਠੀਕ ਹੈ ਜੀ, ਬਹੁਤ ਓਕੇ ਸੀ। ਫਿਟਿੰਗ ਸਾਰਾ ਵਧੀਆ ਨਾ? ਹਾਂਜੀ ਬਹੁਤ ਵਧੀਆ, ਤੁਸੀਂ ਓਕੇ ਕੀਤਾ ਕੰਮ। ਠੀਕ ਹੈ ਜੀ। ਬਾਕੀ ਐਪ ਉਹ ਭਾਜੀ ਹੁਣਾਂ ਕੋਲ ਸਾਰਾ ਸੀਗਾ, ਬਸ ਆਪਾਂ ਫਿਟਿੰਗ ਕੀਤੀ, ਓਕੇ ਰਿਪੋਰਟ ਕੀਤਾ ਭਾਜੀ ਦਾ। ਨਹੀਂ ਬਹੁਤ ਵਧੀਆ ਓਕੇ ਸਵੇਰੇ ਐਨ ਜਮਾਂ ਹੀ ਓਕੇ। ਠੀਕ, ਗ੍ਰਾਸੀਆ ਜੀ। ਸਤਿ ਸ਼੍ਰੀ ਅਕਾਲ।